ਦੋਸਤੋ ਅੱਜ ਅਸੀਂ 8 ਸਤੰਬਰ ਦੇ ਦਿਨ ਸਿੱਖ ਤਾਰੀਖ 'ਚ ਹੋਈਆਂ ਘਟਨਾਵਾਂ ਦਾ ਚਰਚਾ ਕਰਾਂਗੇ। ਸਭ ਤੋਂ ਪਹਿਲੀ 8 ਸਤੰਬਰ ਦੀ ਘਟਨਾ 1922 ਦੀ ਹੈ, ਜਿਸ ਦਿਨ ਗੁਰੂ ਦਾ ਬਾਗ ਵਿੱਚ ਜਿਹੜੇ ਸਿੱਖ ਜਾਂਦੇ ਸਨ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਸ ਮੋਰਚੇ 'ਚ 836 ਸਿੱਖਾਂ ਦੀ ਕੁੱਟਮਾਰ ਹੋਈ। ਚੇਤੇ ਰਹਿ ਕੇ ਅੰਮ੍ਰਿਤਸਰ ਤੋਂ 23 ਕਿਲੋਮੀਟਰ ਦੂਰ ਪਿੰਡ ਘੁੱਕੇਵਾਲੀ ਵਿੱਚ ਗੁਰਦੁਆਰਾ ਗੁਰੂ ਦਾ ਬਾਗ ਹੈ। ਇਹ ਗੁਰਦੁਆਰਾ ਗੁਰੂ ਅਰਜਨ ਸਾਹਿਬ ਦੀ ਯਾਦ ਵਿੱਚ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਬਣਿਆ ਹੋਇਆ। ਸਿੱਖ ਸਰਦਾਰਾਂ ਨੇ ਇਸ ਗੁਰਦੁਆਰੇ ਦੇ ਨਾਲ ਬਹੁਤ ਸਾਰੀ ਜ਼ਮੀਨ ਵੀ ਲਾਈ ਹੋਈ ਸੀ ਅਤੇ ਜਿਹੜੀ ਕਿ ਵਿੱਚੋਂ ਕੁਝ ਹਿੱਸਾ ਅੰਗਰੇਜ਼ਾਂ ਨੇ ਹੜਪ ਵੀ ਕਰ ਲਿਆ ਸੀ। ਇੱਥੋਂ ਦਾ ਮੰਤ ਸੁੰਦਰ ਦਾਸ ਸੀਗਾ। ਤੋ 31 ਜਨਵਰੀ 1921 ਦੇ ਦਿਨ ਦਾਨ ਸਿੰਘ ਬਛੋਆ ਦੀ ਅਗਵਾਈ 'ਚ ਕੁਝ ਸਿੰਘ ਉਹਦੇ ਕੋਲ ਗਏ ਅਤੇ ਉਸਨੂੰ ਆਪਣਾ ਜਿਹੜਾ ਚਰਿੱਤਰ ਸੁਧਾਰਨ ਵਾਸਤੇ ਕਿਹਾ, ਗੁਰਦੁਆਰੇ ਦਾ ਪ੍ਰਬੰਧ ਠੀਕ ਕਰਨ ਵਾਸਤੇ ਕਿਹਾ। ਸੁੰਦਰ ਦਾਸ ਨੂੰ ਮਿਸ਼ਨ ਡਰ ਨਹੀਂ ਦਾ ਸੀਗਾ ਅਤੇ ਉਹਨੇ 50-60 ਬੰਦੇ ਇਕੱਠੇ ਕੀਤੇ ਹੋਏ ਸੀ, ਪਰ ਜਦੋਂ ਉਸਨੇ ਦੇਖਿਆ ਵੀ ਇਹ ਉਸ ਤੋਂ ਗੁਰਦੁਆਰੇ 'ਤੇ ਕਬਜ਼ਾ ਲੈਣ ਨਹੀਂ ਆਏ ਬਲਕਿ ਉਹਨੂੰ ਸੁਧਾਰਨ ਵਾਸਤੇ ਆਏ, ਤਾਂ ਉਸਨੇ ਚੁੱਪ ਚਾਪ ਸਮਝੌਤਾ ਕਰਨਾ ਮੰਨ ਲਿਆ ਅਤੇ ਦਸਤਖਤ ਕਰ ਦਿੱਤੇ। ਅਤੇ ਸਮਝੌਤੇ ਮੁਤਾਬਕ ਉਸਨੇ 2 ਸ਼ਰਤਾਂ ਸਨ। ਇੱਕ, ਉਸਨੇ ਆਪਣੀ ਜਿਹੜੀ ਰਖੇਲ ਰੱਖੀ ਹੋਈ ਸੀ ਉਹਦੇ ਨਾਲ ਵਿਆਹ ਕਰਨਾ ਮੰਨ ਲਿਆ, ਅਤੇ ਦੂਜਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਨਾਮਜ਼ਦ ਕਮੇਟੀ ਜਿਹੜੀ ਹੋਏਗੀ ਉਹਦੀਆਂ ਹਦਾਇਤਾਂ ਦੇ ਮੁਤਾਬਕ ਮਰਿਆਦਾ ਨਿਭਾਈ ਜਾਏਗੀ। ਸੋ ਇਹਦੇ ਵਾਸਤੇ 5 ਮੈਂਬਰੀ ਕਮੇਟੀ ਚੁਣੀ ਗਈ। ਸੋ 8 ਫਰਵਰੀ ਨੂੰ ਉਸਨੇ ਆਪਣੀ ਰਖੇਲ ਨਾਲ ਵਿਆਹ ਕਰਕੇ ਅਤੇ ਅੰਮ੍ਰਿਤ ਵੀ ਛਕੜਿਆ ਅਤੇ ਇਸ਼ਰੀ ਨੇ ਵੀ ਜਿਹੜੀ ਉਹਦੀ ਘਰਵਾਲੀ ਸੀ ਉਸਨੇ ਵੀ ਅੰਮ੍ਰਿਤ ਛਕ ਲਿਆ। ਦੋਨਾਂ ਨੇ ਅਕਾਲ ਤਖ਼ਤ 'ਤੇ ਹਾਜ਼ਰ ਹੋ ਕੇ ਵਿਆਹ ਕਰਾ ਲਿਆ। ਸੋ ਤਕਰੀਬਨ 2 ਮਹੀਨੇ ਬਾਅਦ ਤੱਕ ਗੁਰਦੁਆਰੇ ਦਾ ਗੁਰੂ ਦਾ ਬਾਗ ਦਾ ਇੰਤਜ਼ਾਮ ਠੀਕ ਠਾਕ ਚੱਲਦਾ ਰਿਹਾ, ਪਰ ਜਦੋਂ ਸਰਕਾਰ ਅਤੇ ਅਕਾਲੀਆਂ ਵਿਚਕਾਰ ਸਖਤੀ ਦਾ ਦੌਰ ਸ਼ੁਰੂ ਕਰ ਦਿੱਤਾ, ਅਕਾਲੀਆਂ 'ਤੇ ਸਖਤੀ ਸ਼ੁਰੂ ਕਰ ਦਿੱਤੀ ਅਤੇ ਬਹੁਤ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਨਾਂ 'ਤੇ ਜਿਹੜਾ ਉਹ ਲਹਿਰ ਚਲਾ ਦਿੱਤੀ ਸਖਤੀ ਦੀ। ਤੋ 1 ਅਪ੍ਰੈਲ 1921 ਵਿੱਚ ਮੰਤ ਵੀ ਵਿਟਰ ਗਿਆ, ਹਾਲਾਂਕਿ 2 ਮਹੀਨੇ ਉਹ ਬਿਲਕੁਲ ਠੀਕ ਠਾਕ ਚੱਲਦਾ ਰਿਹਾ ਸੀਗਾ। ਸਿੱਖਾਂ ਨੇ 2-3 ਮਹੀਨੇ ਮੰਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਨਾ ਟਲਿਆ ਤਾਂ 30 ਅਗਸਤ 1921 ਦੇ ਦਿਨ ਸੰਗਤਾਂ ਨੇ ਆ ਕੇ ਗੁਰਦੁਆਰੇ 'ਤੇ ਕਬਜ਼ਾ ਕਰਕੇ ਅਤੇ ਮੰਤ ਨੂੰ ਬੰਨੇ ਕਰ ਦਿੱਤਾ। ਮੰਤ ਨੇ ਜਾ ਕੇ ਪੁਲਿਸ ਵਿੱਚ ਸ਼ਿਕਾਇਤ ਕੀਤੀ, DC ਕੋਲ ਸ਼ਿਕਾਇਤ ਕੀਤੀ, ਤਾਂ ਉਹਨਾਂ ਨੇ SP ਮੈਕਫਰਸਨ ਨੂੰ ਮੌਕਾ ਵਿਖੇ ਭੇਜਿਆ। ਮੈਕਫਰਸਨ ਨੇ ਦੇਖਿਆ ਕਿ ਗੁਰਦੁਆਰੇ ਉੱਤੇ ਸਿੱਖਾਂ ਦਾ ਕਬਜ਼ਾ, ਅਕਾਲੀਆਂ ਦਾ ਕਬਜ਼ਾ ਹੈ, ਅਤੇ ਉਸਨੇ ਦਫ਼ਾ 145 ਜਿਹੜੀ ਲੱਗਣੀ ਸੀ ਉਹਦੇ ਮੁਤਾਬਕ ਜਿਹਦਾ ਕਬਜ਼ਾ ਹੋਵੇ ਉਸਨੂੰ ਸਹੀ ਮੰਨਿਆ ਜਾਂਦਾ ਹੈ। ਸੋ ਨਾ ਉਸਨੇ ਕਿਹਾ ਵੀ ਕਿਉਂਕਿ ਉਹਨਾਂ ਦਾ ਕਬਜ਼ਾ ਹੈ ਅਤੇ ਤੂੰ ਅਦਾਲਤ ਵਿੱਚ ਸਿਵਲ ਕੇਸ ਕਰ ਸਕਦਾ ਹੈ। ਤੋ ਫਿਰ ਉਸ ਤੋਂ ਬਾਅਦ ਮੰਤ ਨੇ 1 ਫਰਵਰੀ 1922 ਵਿੱਚ ਤੇਜਾ ਸਿੰਘ ਸਮੁੰਦਰੀ ਤੱਕ ਪਹੁੰਚ ਕੀਤੀ। ਤੇਜਾ ਸਿੰਘ, ਗੁਰਚਰਨ ਸਿੰਘ ਅਤੇ ਬਾਲ ਸਿੰਘ ਨੇ ਵਿਚੋਲਗੀ ਕਰਕੇ ਮੰਤ ਨੂੰ 120 ਰੁਪਏ ਮਹੀਨਾ ਅਤੇ ਅੰਮ੍ਰਿਤਸਰ 'ਚ ਇੱਕ ਮਕਾਨ ਦਿਵਾ ਦਿੱਤਾ। 1 ਅਪ੍ਰੈਲ 1922 'ਚ ਮੰਤ ਫਿਰ ਵਿਟਰ ਗਿਆ ਕਿਉਂਕਿ ਸਰਕਾਰ ਜਿਹੜੀ ਹੈ ਉਸਨੇ ਫਿਰ ਸਿੱਖਾਂ 'ਤੇ ਸਖਤੀ ਸ਼ੁਰੂ ਕਰ ਦਿੱਤੀ ਸੀ। ਤੋ ਕਿਉਂਕਿ ਗੁਰਦੁਆਰਾ ਬਿੱਲ ਵਾਸਤੇ ਜਿਹੜੀ ਗੱਲਬਾਤ ਸੀ ਉਹ ਫੇਲ ਹੋ ਚੁੱਕੀ ਸੀ ਅਤੇ ਸਰਕਾਰ ਚਾਹੁੰਦੀ ਸੀ ਕਿ ਸਿੱਖਾਂ ਨੂੰ ਦਬਾਉਣ ਵਾਸਤੇ ਦਹਿਸ਼ਤ ਦਾ ਨਵਾਂ ਦੌਰ ਸ਼ੁਰੂ ਕੀਤਾ ਜਾਏ, ਤਾਂ ਉਹਦੇ ਵਿੱਚ ਹੀ ਇਹ ਗੁਰੂ ਦਾ ਬਾਗ ਮੋਰਚਾ ਦੇ ਵਿੱਚ ਵੀ ਦਹਿਸ਼ਤ ਸ਼ੁਰੂ ਕੀਤੀ ਗਈ। ਤੋ 8 ਅਗਸਤ 1922 ਦੇ ਦਿਨ ਜਦੋਂ 5 ਸਿੱਖ ਅਕਾਲੀ ਜਿਹੜੇ ਆ ਉਹ ਲੰਗਰ ਵਾਸਤੇ ਸੁੱਕੇ ਕਿੱਕਰ ਦੀ ਜਿਹੜੀਆਂ ਲੱਕੜ ਕੱਟਣ ਗਏ, ਤਾਂ ਉਹਨਾਂ ਨੂੰ ਅਗਲੇ ਦਿਨ ਜਿਹੜਾ 9 ਅਗਸਤ ਨੂੰ ਇਸ 2 ਸ਼ੀਟਾਂ ਗ੍ਰਿਫਤਾਰ ਕਰ ਲਿਆ ਕਿ ਉਹਨਾਂ ਨੇ ਮੰਤ ਦੀ ਜ਼ਮੀਨ ਵਿੱਚੋਂ ਜਿਹੜੀ ਹੈ ਉਹ ਲੱਕੜ ਕੱਟੀ ਹੈ। ਹਾਲਾਂਕਿ ਮੈਕਫਰਸਨ ਸਮਝੌਤਾ ਦੇਖ ਕੇ ਗਿਆ ਵੀ ਸੀਗਾ। ਤੋ 10 ਅਗਸਤ ਨੂੰ ਪੁਲਿਸ, ਅੱਛਾ ਫਿਰ ਮੰਤ ਨੇ ਲਿਖਤੀ ਸ਼ਿਕਾਇਤ ਅਜੇ ਵੀ ਨਹੀਂ ਸੀ ਕੀਤੀ। 10 ਅਗਸਤ ਨੂੰ 9 ਅਗਸਤ ਨੂੰ ਸਿੱਖਾਂ ਨੂੰ ਗ੍ਰਿਫਤਾਰ ਕੀਤਾ, 10 ਅਗਸਤ ਨੂੰ ਮੰਤ ਕੋਲੋਂ ਜਿਹੜੀ ਹੈ ਸ਼ਿਕਾਇਤ ਪੁਲਿਸ ਅਫਸਰਾਂ ਨੇ ਲਈ ਹੈ ਅਤੇ SGM BT ਜਿਹਦਾ BT ਵਿਕਾਸ ਸੀ ਉਹ ਜਿਹੜਾ ਉਹ ਗੁਰੂ ਦਾ ਪਹੁੰਚਿਆ ਅਤੇ ਉਸਨੇ ਸਿੱਖਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਸਿੱਖਾਂ ਨੂੰ ਗ੍ਰਿਫਤਾਰ ਕਰਕੇ 6 ਮਹੀਨੇ ਦੀ ਕੈਦ ਅਤੇ 50 ਰੁਪਏ ਜੁਰਮਾਨਾ ਕਰਕੇ ਅੰਦਰ ਭੇਜਿਆ ਜਾ ਰਿਹਾ ਸੀਗਾ, ਪਰ ਜਦ 22 ਅਗਸਤ ਦੇ ਨੇ ਲੱਕੜ ਕੱਟਣ ਸਿੱਖ ਗਏ ਆ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਜਿਹੜਾ ਉਹਨਾਂ ਦੇ ਉੱਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ 3-4 ਦਿਨ ਹੋਰ ਚੱਲ ਗਏ ਜਦੋਂ 25 ਅਗਸਤ ਨੂੰ 136 ਸਿੱਖਾਂ ਦਾ ਜੱਥਾ ਗਿਆ, ਤਾਂ 25 ਅਗਸਤ ਨੂੰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਕੁੱਟਣਾ ਸ਼ੁਰੂ ਕਰ ਦਿੱਤਾ, ਡਾਂਗਾਂ ਮਾਰਨੀਆਂ ਸ਼ੁਰੂ ਕਰਤੀਆਂ। ਤੋ ਇਸ ਦੇ ਨਾਲ ਪਹਿਲੇ ਦਿਨ 100 ਸਿੱਖ ਜਿਹੜੇ ਜ਼ਖਮੀ ਹੋ ਗਏ। ਤੋ ਇਸ ਤੋਂ ਬਾਅਦ ਇਹ ਮੋਰਚਾ ਚੱਲਦਾ ਰਿਹਾ, ਲਗਾਤਾਰ ਮੋਰਚਾ ਚੱਲਦਾ ਰਿਹਾ, ਕਈ ਦਿਨ ਜਿਹੜਾ ਇਹ ਚੱਲਦਾ ਰਿਹਾ। ਅਖੀਰ ਜਾ ਕੇ 13 ਸਤੰਬਰ ਦਿਨ ਇਸ ਦੇ ਉੱਤੇ ਜਿਹੜਾ ਲਾਠੀਆਂ ਮਾਰਨ ਦਾ ਕੰਮ ਬੰਦ ਕੀਤਾ ਗਿਆ ਅਤੇ ਸਿੱਖਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਅਖੀਰ ਆ ਕੇ ਸਰਕਾਰ ਨੇ ਹਥਿਆਰ ਸੁੱਟ ਕੇ ਅਤੇ ਇਹ ਗੱਲ ਵੀ ਜਿਹੜਾ ਮੋਰਚਾ ਜਿਹੜਾ ਉਹ ਸਿੱਖਾਂ ਨੂੰ ਜਿਤਾ ਦਿੱਤਾ। ਤੋ ਸੋ ਇਸ ਮੋਰਚੇ 'ਚ 800 ਤੋਂ ਉੱਪਰ ਸਿੱਖ ਜਿਹੜੇ ਨੇ ਜ਼ਖਮੀ ਕੀਤੇ ਗਏ ਸਨ, ਜਿਹੜੇ ਕਿ ਪੁਲਿਸ ਨੇ ਡਾਂਗਾਂ ਅਤੇ ਹੋਰ ਜਿਹੜੇ ਡਰੰਮ ਤੱਕ ਜਿਹੜੇ ਸਿੱਖਾਂ ਦੇ ਉੱਤੇ ਮਾਰ ਮਾਰ ਕੇ ਜ਼ਖਮੀ, ਬਹੁਤ ਸਾਰੇ ਸਿੱਖ ਸ਼ਹੀਦ ਵੀ ਹੋ ਗਏ ਸਨ ਪੁਲਿਸ ਦੀ ਮਾਰ ਦੇ ਨਾਲ। ਇਹੀ BT ਜਿਹੜਾ ਬਾਅਦ 'ਚ ਮਲੇਰਕੋਟਲੇ 'ਚ ਪੁਲਿਸ ਦਾ ਮੁਖੀ ਬਣ ਗਿਆ ਸੀਗਾ ਅਤੇ ਬਾਅਦ 'ਚ ਉੱਥੋਂ ਵੀ ਜਿਹੜਾ ਹਟਾ ਦਿੱਤਾ ਗਿਆ। ਫਿਰ ਇੱਕ ਹਰਨਾਮੀ ਨਾਂ ਦੀ ਔਰਤ ਦੇ ਨਾਲ ਰਲ ਕੇ ਰਹਿਣ ਲੱਗ ਪਿਆ।
ਜਿਹੜੀ ਕਿ ਉਸਨੇ ਰਖੈਲ ਬਣਾਈ ਹੋਈ ਸੀ ਅਤੇ 27 ਜੂਨ 1940 ਦੇ ਦਿਨ ਕਰਤਾਰ ਸਿੰਘ ਅਤੇ ਬਚਨ ਸਿੰਘ ਨਾਂ ਦੇ ਦੋ ਸਿੰਘਾਂ ਨੇ ਉਸ ਨੂੰ ਕਤਲ ਕਰ ਦਿੱਤਾ। ਮੁਕੱਦਮੇ 'ਚ ਉਹ ਤਾਂ ਭਾਵੇਂ ਬਾਅਦ 'ਚ ਬਰੀ ਹੋ ਗਏ। 1955 ਦੀ ਸਾਡੇ ਕੋਲ 8 ਅਗਸਤ ਦੀ ਗੱਲ ਹੈ ਕਿ ਮਾਸਟਰ ਤਾਰਾ ਸਿੰਘ ਜਿਹੜੇ ਆ ਇਸ ਦਿਨ 4 ਮਹੀਨੇ ਜੇਲ੍ਹ ਰਹਿਣ ਮਗਰੋਂ ਰਿਹਾਅ ਕੀਤੇ ਗਏ। ਚੇਤੇ ਰਹੇ ਕਿ 6 ਅਪ੍ਰੈਲ 1955 ਦੇ ਦਿਨ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਪੰਜਾਬ ਸਰਕਾਰ ਦੇ ਕਹਿਣ 'ਤੇ ਅੰਮ੍ਰਿਤਸਰ ਵਿੱਚ ਪਾਬੰਦੀ ਲਾਤੀ ਸੀ ਕਿ ਕੋਈ ਵੀ ਜਿਹੜਾ ਪੰਜਾਬੀ ਸੂਬਾ ਜ਼ਿੰਦਾਬਾਦ ਦਾ ਮੁੜ ਨਾਰਾ ਨਹੀਂ ਲਾ ਸਕੇਗਾ। ਜਲਸੇ ਜਲੂਸਾਂ ਦੇ ਨਾਲ ਵੀ ਪਾਬੰਦੀ ਲਾਤੀ ਗਈ, ਪਰ 15 ਅਪ੍ਰੈਲ 1955 ਦੇ ਦਿਨ ਗੁਰੂ ਦਾ ਬਾਗ ਜਿਹੜਾ ਦਰਬਾਰ ਸਾਹਿਬ ਦੀ ਹਦੂਦ ਵਿੱਚ ਹੈ ਉਸ ਵਿੱਚ ਸੱਜੇ ਦੀਵਾਨ 'ਚ ਮਾਸਟਰ ਤਾਰਾ ਸਿੰਘ ਨੇ ਐਲਾਨ ਕੀਤਾ ਕਿ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਨਾਰੇ 'ਤੇ ਸਿੱਖ ਪਾਬੰਦੀ ਜਿਹੜੀ ਹੈ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਨੇ ਐਲਾਨ ਕੀਤਾ ਕਿ ਜੇ 23 ਅਪ੍ਰੈਲ ਤੱਕ ਇਹ ਪਾਬੰਦੀ ਨਾ ਹਟਾਈ ਗਈ ਤਾਂ ਇਸ ਦਾ ਜਿਹੜਾ ਹੈ ਖਿਲਾਫ਼ ਮੋਰਚਾ ਲਾਇਆ ਜਾਏਗਾ। ਸੋ ਜਦ 23 ਤੱਕ ਨਾ ਹਟਾਈ ਗਈ ਤਾਂ 24 ਤਰੀਕ ਨੂੰ ਅਕਾਲੀ ਦਲ ਦੀ ਮੀਟਿੰਗ ਹੋਈ ਅਤੇ ਜਿਸ ਦੇ 'ਚ ਫੈਸਲਾ ਕੀਤਾ ਗਿਆ ਕਿ 10 ਮਈ 1955 ਤੋਂ ਜਿਹੜਾ ਪੰਜਾਬੀ ਸੂਬਾ ਜ਼ਿੰਦਾਬਾਦ ਦਾ ਨਾਰਾ ਜਿਹੜਾ ਹੈ ਉਸਦੀ ਪਾਬੰਦੀ ਦੇ ਖਿਲਾਫ਼ ਜਿਹੜਾ ਮੋਰਚਾ ਲਾਇਆ ਗਿਆ। ਇਸ ਤੋਂ 2 ਦਿਨ ਬਾਅਦ ਮੀਟਿੰਗ ਤੋਂ ਬਾਅਦ ਭੀਮ ਸਿੰਘ ਸੱਚਰ ਨੇ ਜਿਹੜਾ ਚੀਫ ਮਿਨਿਸਟਰ ਸੀ ਫੈਸਲਾ ਕਰ ਲਿਆ ਕਿ ਪਾਬੰਦੀ ਹਟਾ ਲਈ ਜਾਵੇਗੀ, ਕਿਉਂ ਇਸ ਤਰ੍ਹਾਂ ਦਾ ਮੋਰਚਾ ਲਾ ਕੇ ਅਤੇ ਸਰਕਾਰ ਨੂੰ ਵਕਤ ਪਾਇਆ ਜਾਵੇ। ਪਰ ਜਿਹੜੇ ਫਿਰਕਾ ਪ੍ਰਸਤ ਬੈਠੇ ਸਨ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਸੱਚਰ ਨੂੰ ਭੜਕਾਇਆ ਅਤੇ ਅਕਾਲੀਆਂ ਦੇ ਖਿਲਾਫ਼ ਉਹਦੇ ਕੋਲੋਂ ਫਿਰ ਬਿਆਨ ਦਵਾ ਦਿੱਤਾ ਕਿ ਉਸਨੇ ਕਹਿ ਦਿੱਤਾ ਵੀ ਸਰਕਾਰ ਅਕਾਲੀਆਂ ਦੇ ਅੱਗੇ ਨਹੀਂ ਚੁੱਕੇਗੀ, ਅਸੀਂ ਜਿਹੜਾ ਇਸ ਮੋਰਚੇ ਨੂੰ ਕੁਚਲ ਦਿਆਂਗੇ। ਸੋ ਹੁਣ ਸਪਸ਼ਟ ਹੋ ਗਿਆ ਸੀ ਕਿ 10 ਮਈ ਨੂੰ ਮੋਰਚਾ ਲੱਗੇਗਾ। ਤੋ 10 ਮਈ ਨੂੰ ਪੰਜਾਬੀ ਸੂਬਾ ਜ਼ਿੰਦਾਬਾਦ ਨਾਰੇ ਦੇ ਖਿਲਾਫ਼ ਜਿਹੜਾ ਐਜੀਟੇਸ਼ਨ ਕਰਨ ਵਾਸਤੇ ਜਿਹੜਾ ਪਹਿਲਾ ਦਿੱਤਾ ਹੈ ਮਾਸਟਰ ਤਾਰਾ ਸਿੰਘ ਦੀ ਅਗਵਾਈ ਵਿੱਚ ਜਿਹੜਾ ਉਹ ਸ਼ਾਮ 7 ਵਜੇ ਨਿਕਲਿਆ। ਔਰ ਇੱਕ ਕਮਾਲ ਦੀ ਗੱਲ ਹੈ ਕਿ ਉਸ ਦਿਨ ਦਰਬਾਰ ਸਾਹਿਬ 'ਚ ਜਿੰਨੀ ਜਗ੍ਹਾ ਸੀ ਸਾਰੀ ਉਹ ਭਰੀ ਪਈ ਸੀ। ਤਕਰੀਬਨ 1 ਲੱਖ ਦੇ ਕਰੀਬ ਸਿੱਖ ਸਨ ਜਿਹੜੇ ਕਿ ਦਰਬਾਰ ਸਾਹਿਬ ਸਰਾਵਾਂ ਔਰ ਸਾਰੇ ਪਾਸੇ ਜਿਹੜਾ ਬੈਠੇ ਹੋਏ ਸਨ। ਸੋ ਮਾਸਟਰ ਤਾਰਾ ਸਿੰਘ ਨੇ ਇਸ 'ਤੇ ਗ੍ਰਿਫਤਾਰੀ ਦੇਣ ਤੋਂ ਪਹਿਲਾਂ ਇੱਕ ਤਕਰੀਰ ਕੀਤੀ ਜਿਹਦੇ ਮੈਂ ਲਫ਼ਜ਼ ਤੁਹਾਨੂੰ ਸੁਣਾਉਣੇ ਚਾਹਾਂਗਾ। ਸਿੱਖੋ, ਅਸੀਂ ਆਜ਼ਾਦੀ ਮੰਗਦੇ ਹਾਂ, ਇਹ ਸਾਨੂੰ ਡੂੰਘੀ ਗੁਲਾਮੀ ਹੇਠਾਂ ਪਸਾਨੂੰ ਫਿਰਦੇ ਹਨ। ਅਸੀਂ ਅਜੋਕੀ ਹਾਲਤ ਤੋਂ ਸੰਤੁਸ਼ਟ ਨਹੀਂ ਹਾਂ ਅਤੇ ਪੰਜਾਬੀ ਸੂਬਾ ਮੰਗਦੇ ਹਨ, ਪਰ ਇਹ ਸਾਨੂੰ ਪੰਜਾਬੀ ਸੂਬੇ ਦੀ ਮੰਗ ਦਾ ਪ੍ਰਚਾਰ ਕਰਨ ਤੋਂ ਵੀ ਰੋਕਦੇ ਹਨ। ਇਸ ਨਾਰੇ 'ਤੇ ਪਾਬੰਦੀ ਲਾ ਦਿੱਤੀ ਹੈ। ਖਾਲਸਾ ਜੀ, ਇਹ ਸਮਝ ਲਓ ਕਿ ਇਹ ਸਭ ਕੁਝ ਸਾਡੀ ਅਣਖ ਮਾਰਨ ਵਾਸਤੇ ਕੀਤਾ ਜਾ ਰਿਹਾ ਹੈ। ਇਹੀ ਕੁਝ ਤਾਂ ਸਾਡੇ ਕੋਲ ਹੈ, ਜੇ ਇਹੋ ਚੜੀ ਗਈ ਤਾਂ ਸਮਝ ਲਓ ਕਿ ਸਭ ਕੁਝ ਗਿਆ। ਇਸ ਲਈ ਅਣਖ ਕਾਇਮ ਰੱਖਣ ਲਈ ਸਭ ਕੁਝ ਦਾਅ 'ਤੇ ਲਾ ਦਿਓ। ਇਹ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੂਰਨਿਆਂ 'ਤੇ ਚੱਲ ਕੇ ਸ਼ਾਂਤਮਈ ਰਹਿੰਦੇ ਆਇਆ ਸੀਸ ਭੇਟ ਕਰਨ ਦਾ ਹੈ। ਮੁਕਾਬਲਾ ਅਹੰਕਾਰੀ ਹਾਕਮਾਂ ਨਾਲ ਹੈ, ਪਰ ਸਾਨੂੰ ਭਰੋਸਾ ਉਸ ਗੁਰੂ 'ਤੇ ਹੈ ਜਿਸ ਨੇ ਕਿਹਾ ਸੀ ਕਿ ਗਰੀਬਾਂ ਉੱਪਰ ਜੇ ਖਿੰਝੇ ਦਾੜੀ ਪਾਰ ਰੁਮਸਾ ਅਗਨ ਮੈਂ ਸਾੜੀ। ਮਾਸਟਰ ਤਾਰਾ ਸਿੰਘ ਦਾ ਇਹ ਸੁਨੇਹਾ ਜਿਹੜਾ ਹੈ ਸਾਰੀ ਕੌਮ ਨੂੰ ਟੁੰਬ ਗਿਆ ਅਤੇ ਮਾਸਟਰ ਤਾਰਾ ਸਿੰਘ ਦੇ ਪਿੱਛੇ ਇੱਕ ਇੱਕ ਬੱਚਾ, ਬੁੱਢਾ ਅਤੇ ਜਵਾਨ ਕੁਰਬਾਨੀ ਦੇਣ ਵਾਸਤੇ ਤਿਆਰ ਹੋ ਗਿਆ। ਸੋ ਮਾਸਟਰ ਤਾਰਾ ਸਿੰਘ ਨੇ ਇਹ ਵੀ ਐਲਾਨ ਕੀਤਾ ਕਿ ਅਸੀਂ ਦਫ਼ਾ 144 ਨਹੀਂ ਤੋੜਨੀ, ਅਸੀਂ ਸਿਰਫ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਨਾਰੇ ਦੇ ਖਿਲਾਫ਼ ਪਾਬੰਦੀ ਤੋੜਨੀ ਹੈ, ਇਸ ਕਰਕੇ ਕਿਉਂਕਿ 4 ਬੰਦੇ ਤੋਂ ਵੱਧ ਜਾਣ 'ਤੇ 144 ਦਫ਼ਾ ਉਹਨਾਂ 'ਤੇ ਲੱਗਦੀ ਹੈ। ਇਸ ਕਰਕੇ ਅਸੀਂ 4-4 ਦੇ ਜੱਥਿਆਂ 'ਚ ਜਾਵਾਂਗੇ ਅਤੇ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਨਾਰੇ ਮਾਰ ਕੇ ਗ੍ਰਿਫਤਾਰੀ ਦੇਵਾਂਗੇ। ਇਸ ਮਗਰੋਂ ਮਾਸਟਰ ਤਾਰਾ ਸਿੰਘ ਆਪਣੇ 3 ਸਾਥੀਆਂ ਸਮੇਤ ਜਿਹੜੇ ਹੈ 4 ਜਣੇ ਦੀਵਾਨ ਤੋਂ ਬਾਹਰ ਨਿਕਲੇ। ਪੁਲਿਸ ਦੀ ਭਾਰੀ ਫੋਰਸ ਜਿਹੜੀ ਹੈ ਬ੍ਰਹਮ ਬੂਟਾ ਅਖਾੜਾ ਦੇ ਸਾਹਮਣੇ ਖੜੀ ਸੀ, ਮਾਸਟਰ ਜੀ ਨੂੰ ਜੀ ਆਇਆਂ ਆਖਣ ਵਾਸਤੇ ਖੜੀ ਸੀ। ਸੋ ਮਾਸਟਰ ਤਾਰਾ ਸਿੰਘ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਲੋਕਾਂ ਨੇ ਉਹਨਾਂ ਦੇ ਉੱਤੇ ਪੈਸਿਆਂ, ਨੋਟਾਂ ਅਤੇ ਫੁੱਲਾਂ ਦਾ ਮੀਂਹ ਵਰਾ ਦਿੱਤਾ। ਨਾਕੇ 'ਤੇ ਪਹੁੰਚਦਿਆਂ ਹੀ ਪੁਲਿਸ ਨੇ ਮਾਸਟਰ ਜੀ ਨੂੰ ਗ੍ਰਿਫਤਾਰ ਕਰਕੇ ਜੀਪ ਵਿੱਚ ਬਿਠਾ ਲਿਆ। ਇਸ ਪਿੱਛੋਂ 2 ਹੋਰ ਜਥਿਆਂ ਨੇ ਮਿੱਥੇ ਹੋਏ ਨਾਰੇ ਲਾ ਕੇ ਗ੍ਰਿਫਤਾਰੀ ਕੀਤੀ। ਸੋ ਇਸ ਤਰ੍ਹਾਂ ਇਸ ਮੋਰਚੇ ਦੇ ਪਹਿਲੇ ਦਿਨ ਮਾਸਟਰ ਜੀ ਤੋਂ ਇਲਾਵਾ ਮੱਖਣ ਸਿੰਘ ਵੇਰਕਾ, ਕਾਲਾ ਸਿੰਘ ਸੁਲਤਾਨਵਿੰਡ, ਨਰੈਣ ਸਿੰਘ ਹਮਜ਼ਾ, ਤਾਰਾ ਸਿੰਘ ਸ਼ਹੀਦ, ਸ਼ੇਰ ਸਿੰਘ ਜੇਜਾ, ਦਲਜੀਤ ਸਿੰਘ ਇੰਚਾਰਜ ਵੀਰ ਖਾਲਸਾ ਦਲ, ਅਵਤਾਰ ਸਿੰਘ ਛਤੀਰੀਆਂ ਵਾਲੇ ਅਤੇ ਬਾਬਾ ਕਰਤਾਰ ਸਿੰਘ ਕੋਟ, ਬਾਬਾ ਦੀਪ ਸਿੰਘ ਵਾਲਾ, ਸੰਤੋਖ ਸਿੰਘ ਅਤੇ ਬਲਵੀਰ ਸਿੰਘ ਨੇ ਗ੍ਰਿਫਤਾਰੀ ਦਿੱਤੀ। ਇਹ ਮਾਸਟਰ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਸਰਕਾਰ ਨੇ ਮੋਰਚੇ ਨੂੰ ਕੁਚਲ ਦੇਣ ਵਾਸਤੇ ਅਕਾਲੀਆਂ ਦੀਆਂ ਧੜਾਧੜ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ। ਦੂਜੇ ਪਾਸੇ ਇਹ ਮੋਰਚਾ ਜਿਹੜਾ ਬੜੀ ਸ਼ਾਨ ਨਾਲ ਚੱਲਦਾ ਰਿਹਾ। ਸ਼੍ਰੋਮਣੀ ਕਮੇਟੀ ਦੇ 138 'ਚੋਂ 113 ਮੈਂਬਰ ਸ਼੍ਰੋਮਣੀ ਪੰਜਾਬ ਸਰਕਾਰ ਨੇ ਗ੍ਰਿਫਤਾਰ ਕਰ ਰਹੇ ਹੋਏ ਸਨ। 12 ਜੁਲਾਈ ਦੇ ਦਿਨ ਪੰਜਾਬੀ ਸੂਬੇ ਦੇ ਨਾਰੇ 'ਤੇ ਲੱਗੀ ਪਾਬੰਦੀ ਦੇ ਖਿਲਾਫ਼ ਝੂਠ ਮੁਜ਼ਾ ਰੋਸ ਚਾਰਜੇ ਦਾ ਸੀ ਉਹ ਜਿੱਤਿਆ ਗਿਆ। ਪਹਿਲਿਆਂ ਤਾਂ ਇਸ ਸੱਚਰ ਨੇ ਮੋਰਚੇ 'ਚ ਗ੍ਰਿਫਤਾਰ ਕੀਤੇ ਸਿੱਖਾਂ ਨੂੰ ਰਿਹਾਅ ਕਰਨ ਤੋਂ ਨਾਂਹ ਕਰ ਦਿੱਤੀ, ਪਰ ਨਵੇਂ ਮੋਰਚੇ ਤੋਂ ਡਰਦਿਆਂ ਉਸਨੇ ਸਾਰਿਆਂ ਨੂੰ ਰਿਹਾਅ ਕਰ ਦਿੱਤਾ। ਪਰ ਸਭ ਤੋਂ ਅਖੀਰ 'ਤੇ ਰਿਹਾਈ ਜਿਹੜੀ ਹੈ ਮਾਸਟਰ ਤਾਰਾ ਸਿੰਘ ਦੀ ਅੱਜ 8 ਸਤੰਬਰ 1955 ਦੇ ਦਿਨ ਹੋਈ। ਇਸ ਤੋਂ ਬਾਅਦ ਸਾਡੇ ਕੋਲ ਨਕਲੀ ਮੁਕਾਬਲੇ ਦੀਆਂ ਖਬਰਾਂ ਹਨ। 8 ਸਤੰਬਰ 1999 ਦੇ ਦਿਨ ਪੰਜਾਬ ਪੁਲਿਸ ਨੇ ਕੰਵਰਪਾਲ ਸਿੰਘ,
ਪੁੱਤਰ ਮਾਸਟਰ ਅਜੈਬ ਸਿੰਘ ਵਾਸੀ ਗਲੀ ਨੰਬਰ 5 ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ, ਸੁਖਮੰਦਰ ਸਿੰਘ ਵਾਸੀ ਦੀਪ ਸਿੰਘ ਵਾਲਾ ਫਿਰੋਜ਼ਪੁਰ, ਦੋਨਾਂ ਨੂੰ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। 1990 ਦੀ ਵੀ ਸੜਕੋਂ ਘਟਨਾ ਕਿ 8 ਸਤੰਬਰ 1990 ਦੇ ਦਿਨ ਪੰਜਾਬ ਪੁਲਿਸ ਨੇ ਪਰਮਜੀਤ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਹੀਰਾ ਨਗਰ ਨੇੜੇ ਸਨੇਮ ਟਾਵਰੀ ਸ਼ਹਿਰ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। ਇਸ ਤੋਂ ਬਾਅਦ ਇੱਕ ਅਸਲੀ ਮੁਕਾਬਲੇ ਦੀ ਘਟਨਾ ਹੈ 1991 ਦੀ। 7 ਸਤੰਬਰ 1991 ਦੇ ਦਿਨ ਬਾਬਰਾਵ ਦੀ ਚੈੱਕ ਪੋਸਟ 'ਤੇ ਖਾੜਕੂਆਂ ਦੀ ਪੁਲਿਸ ਅਤੇ CRPF ਫੋਰਸਿਸ ਨਾਲ ਟੱਕਰ ਹੋ ਗਈ। ਇਸ ਅਚਾਨਕ ਹੋਈ ਟੱਕਰ ਵਿੱਚ ਪੁਲਿਸ ਦੇ 2 ਅਤੇ CRP ਦੇ 3 ਸਿਪਾਹੀ ਮਾਰੇ ਗਏ। ਇੱਧਰ ਖੇਮ ਸਿੰਘ ਬਲਦਕਰਾਂ ਜਿਹੜਾ ਇਹਨਾਂ ਸਿੰਘਾਂ ਦੇ ਨਾਲ ਸੀ ਉਹ ਵੀ ਜ਼ਖਮੀ ਹੋ ਗਿਆ। ਇਸ ਮਗਰੋਂ ਗਮਦੂਰ ਸਿੰਘ, ਬਸ਼ੀਰ ਮੁਹੰਮਦ ਜਿਹੜਾ ਲਛਮਣ ਸਿੰਘ ਅਤੇ ਜੁਗਰਾਜ ਸਿੰਘ ਲਾਇਸਨ ਉਸਨੂੰ ਉੱਥੋਂ ਕੱਢ ਕੇ ਲੈ ਗਏ ਜ਼ਖਮੀ ਹੋਏ ਨੂੰ, ਕਿਉਂਕਿ ਇਹ ਬਹੁਤ ਜ਼ਖਮੀ ਸੀ। ਇਸ ਕਰਕੇ ਉਸਨੂੰ ਪਿੰਡ ਮੌਜਿਆਂ ਅਤੇ ਰਾਏਪੁਰ ਦੇ ਵਿਚਕਾਰ ਖੇਤਾਂ ਵਿੱਚ ਜਿਹੜਾ ਛੁਪਾ ਦਿੱਤਾ ਗਿਆ। ਇੰਨੇ 'ਚ ਕਿਸੇ ਮੁਖਬਰ ਨੇ ਉੱਥੋਂ ਦੇ ਲੁਕੇ ਹੋਣ ਦੀ ਖਬਰ ਜਿਹੜੀ ਹੈ ਪੁਲਿਸ ਫੋਰਸਿਸ ਅਤੇ CRP ਨੂੰ ਦੇ ਦਿੱਤੀ। ਉਹਨਾਂ ਨੇ ਥਾਂ ਦੇ ਆਲੇ ਦੁਆਲੇ ਦਰਜਨ ਦੇ ਕਰੀਬ ਪਿੰਡਾਂ ਨੂੰ ਘੇਰਾ ਪਾ ਲਿਆ। ਸਿਰਫ ਉਸ ਖੇਤ ਨੂੰ ਹੀ, ਆਲੇ ਦੁਆਲੇ ਦੇ ਦਰਜਨ ਪਿੰਡਾਂ ਨੂੰ ਵੀ ਘੇਰਾ ਪਾ ਲਿਆ। ਇਸ ਮਗਰੋਂ ਪੁਲਿਸ ਨੇ ਸਪੀਕਰ 'ਤੇ ਐਲਾਨ ਕੀਤਾ ਕਿ ਖਾੜਕੂ ਬਾਹਰ ਆ ਜਾਣ, ਕਿਉਂਕਿ ਸਾਰੇ ਪਾਸੋਂ ਘਿਰਿਆ ਅਤੇ ਤੁਸੀਂ ਕਿਸੇ ਤਰੀਕੇ ਨਾਲ ਬਚ ਨਹੀਂ ਸਕਦੇ। ਖਾੜਕੂਆਂ ਦੀ ਗਿਣਤੀ ਜਿਹੜੀ ਹੈ ਉਸਲੇ ਸਿਰਫ 8 ਸੀ। ਇਹਨਾਂ 'ਚ ਬਲਵਿੰਦਰ ਸਿੰਘ ਗੱਗਾ, ਗੁਰਮੇਲ ਸਿੰਘ ਪੁੱਤਰ ਜ਼ੋਰਾ ਸਿੰਘ ਵਾਸੀ ਰਾਏਪੁਰ ਜ਼ਿਲ੍ਹਾ ਮਾਨਸਾ, ਜੁਗਰਾਜ ਸਿੰਘ, ਬਲਵਿੰਦਰ ਸਿੰਘ ਉਰਫ ਗੋਲੀ, ਬਸ਼ੀਰ ਮੁਹੰਮਦ ਉਰਫ ਲਛਮਣ ਸਿੰਘ, ਖੇਮ ਸਿੰਘ, ਪਰਮਜੀਤ ਸਿੰਘ ਫੁੱਲੇਵਾਲ ਅਤੇ ਗੁਰਮੇਜ ਸਿੰਘ ਸੈਕਟਰੀ ਸਨ। ਸੋ ਇਹਨਾਂ ਦਾ ਮੁਕਾਬਲਾ ਜਿਹੜਾ ਪੁਲਿਸ ਅਤੇ ਫੋਰਸ ਦੇ ਨਾਲ ਆਉਣਾ ਸ਼ੁਰੂ ਕਰ ਹੋ ਗਿਆ। ਉਹਨਾਂ ਪੁਲਿਸ ਦਾ ਥੋੜ੍ਹਾ ਸੀਗਾ, ਪਰ 24 ਘੰਟੇ ਲਗਾਤਾਰ ਮੁਕਾਬਲਾ ਕਰਦਾ ਰਿਹਾ। 1 ਦਰਜਨ ਦੇ ਕਰੀਬ ਸਿਪਾਹੀ ਮਾਰੇ ਗਏ ਅਤੇ ਇਹ 8 ਸਿੰਘ ਜਿਹੜੇ ਆ ਇਹ ਵੀ ਜ਼ਖਮੀ ਹੋ ਗਏ। ਕੁਝ ਚਿਰ ਮਗਰੋਂ ਇਹਨਾਂ ਦਾ ਇੱਕ ਹੋਰ ਸਾਥੀ ਸੌਦਾਗਰ ਸਿੰਘ ਵੀ ਵੱਖਰੇ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ ਅਤੇ ਲੱਖਾ ਸਿੰਘ ਰਾਏਪੁਰ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਅਤੇ ਬਾਅਦ 'ਚ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ। 1991 ਦੀਆਂ ਸਾਡੇ ਕੋਲ ਨਕਲੀ ਮੁਕਾਬਲੇ ਦੀ ਘਟਨਾਵਾਂ ਵਿੱਚ ਇਹ ਹੈ। 8 ਸਤੰਬਰ 1991 ਦੇ ਦਿਨ ਪੁਲਿਸ ਨੇ ਸੁਖਪਾਲ ਸਿੰਘ, ਸੱਜਣ ਸਿੰਘ ਬੱਗਾ, ਇਕਬਾਲ ਸਿੰਘ ਬਾਲਾ ਵਾਸੀ ਬੁੱਟਰ ਰੋਸ਼ਨ ਸ਼ਾਹ ਵਾਲਾ ਫਿਰੋਜ਼ਪੁਰ, ਗੁਲਾਬ ਸਿੰਘ ਵਾਸੀ ਵੰਗੇਪੁਰ ਨੂੰ ਵੀ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। 1992 ਦੀ ਸੜਕ ਘਟਨਾ ਕਿ 8 ਸਤੰਬਰ 1992 ਦੇ ਦਿਨ ਪੁਲਿਸ ਨੇ ਗੁਰਦੀਪ ਸਿੰਘ ਪੁੱਤਰ ਜਗੀਰ ਸਿੰਘ ਰੰਧਾਵਾ ਵਾਸੀ ਭਾਊਵਾਲ ਜ਼ਿਲ੍ਹਾ ਰੋਪੜ, ਕੁਲਦੀਪ ਸਿੰਘ ਕੀਪਾ, ਮਨਜਿੰਦਰ ਸਿੰਘ ਉਰਫ ਬਿੱਲਾ ਅਤੇ ਗੁਰਮੇਲ ਸਿੰਘ ਬੱਬਰ ਰਾਏਪੁਰ ਨੂੰ ਨਕਲੀ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੰਘਟਨਾਵਾਂ 8 ਸਤੰਬਰ ਦੀਆਂ ਜਿਨ੍ਹਾਂ ਨੂੰ ਤਾਰੀਖ ਨੇ ਰਿਕਾਰਡ ਕੀਤਾ ਹੈ। ਸ਼ੁਕਰੀਆ।